बाबा जी कितने कूच कर रहे हो जी? दिल्ली नूं खालसा कूच कर रहे हैं। जे बैरीकेड तोड़न की लोड़ पैंदी मूहरे जा रहे हो? हाँ जी हाँ जी तोड़ांगे जी। बाबा जा रहे हो तुसीं भी? हाँ जी। कितनी उम्र है जी अपनी? हाँ जी 15 साल दी। 15 साल ते अगे अगे गुरु जी। सो ये फौजां दे घोड़ियां तो सानू भी बचना पैंदा। सो निहंग फौजां भी जा रही ने। बाबा जी किधर कूच कर रहे हो जी? दिल्ली नूं खालसा कूच कर रहे हैं जी। अजे बैरीकेड तोड़न की लोड़ पैंदी मूहरे जा रहे हो? हाँ जी हाँ जी तोड़ांगे जी। किन्नियां कु फौजां ने जी? फौजां अणगिनती है, फौजां अणगिनती है, फौजां हाँ जी। गुरु की फौज की गिनती नहीं होंदी, अणगिनती है फौजां जी जी जी। हाँ जी। काफले बना के टीमां दे विच चल रहे हो जी? हाँ जी हाँ जी। किन्नियां कु फौजां जिहड़ियां अगे पहुंच चुकियां ने जी? फौजां महाराज जी अणगिनती है फौजां दी, पहुंच चुके ने जिहड़ियां 30,000 लखां दी गिनती जी। सो घोड़ियां ते सवार होके निहंग सिंह फौजां जिहदे विच छोटी उम्र दे सिंह भी ने। बाबा जा रहे हो तुसीं भी? हाँ जी। किन्नी उम्र है जी अपनी? हाँ जी 15 साल दी। 15 साल ते अगे अगे गुरु जी। सो ये फौजां दे घोड़ियां तो सानू भी बचना पैंदा क्योंकि इन्हां दी ब्रेक घट है। बहुत वधिया जी लग गई तेरे भाई उत्ते चढ़ गया। सो जरूर है सतनाम सिंह शुक्रिया। सो जरूर है कहाँ के बच के मारा बचाव हो गया थोड़ा। सो साडे कैमरामैन दे उते घोड़े ने पैर रखता सी तो बूट दे उत्ते ही रखा गया बचा रहा, पर ये मूहरे सानू आप सतर्क रहना चाहिए। सो फौजां जा रही ने। हाँ जी बड़ा बचाव हो गया, मैं भज लिया सी भाई कोई नहीं जे लौड़े दी रेस सी असी भी घोड़े वांगू दौड़दे गुरु दीयां लड़नी फौजां कोई नहीं उहनां नूं नहीं उहनां नाल करके दसियां जी। हाँ जी हाँ जी सानूं कोई मारता नहीं है, साडी गलती असी मोहरे आ गए क्योंकि घोड़े दी ब्रेक नहीं हुंदी जी, जानवर दा कुछ नहीं पता हुंदा। हाँ जी सो निहंग फौजां दिखाईआं जाण जी। उह जा रहे ने इक होर सिंह सवार हो के शस्त्रधारी सिंह, बेशक शस्त्र पहन के फौजां जा रही ने, पर फौजां ने भी यही कहा होया भी पहल नहीं करांगे। पर जे जुल्म करनगे तां देखांगे ये भी कहा जा रहा है। फिलहाल मार्च दिल्ली के अंदर एंटर कर चुका है। सो टिवाणा साहब ट्रैक्टर दिखा दो अपने, तो देखी हुई तस्वीर लोगों ने। सो ठीक है टिवाणा साहब? हाँ ठीक है जी ठीक है जी। कितने रखे हुए से पैर? वो बूट तो उतरे गए जी। किमें? वो घोड़ा मगर आ रहा सी मैं अगे आ गया, मेरा कैमरे ध्यान सी कैमरे से। ठीक है ठीक है। घोड़े का दोष तो नहीं है जी? ना ही ना घोड़े का कोई दोष नहीं जी। सो घोड़ा तो अपना पूरे जोश से जा रहा। ठीक है ठीक है। देखो जी साढ़े टिवाणा साहब ने भी कोई माकता नहीं है, घोड़े ने अड्डी के उत्ते पैर रखते बूट से सट तो नहीं लगी ना ही ना। ठीक है ठीक है ठीक है। तो बहुत तेजी के नाल सी इस करके हुण सानू थोड़ा जिहा तजुर्बा भी हो गया भी कैमरे नाल ना पिछे भी देखना पाने है ना जी। सो ये जी चढ़दी कला दे विच ना ये भी सिंह ने, तो असी चाले पाए हुए आ, किसी नाल कोई माकता नहीं है, पर कोशिश मैं जिथे असी कहना मैं आप नूं कह रहा तो सारे नूं असी करनी है भी असी अपना आले दुआले ध्यान रखिए। जिस तरह घोड़ा आया तो उस तरह बहुत सारिया होर गतिविधियां कहा जा रहा भी सरकार दे भी कोई बंदे इस तरह कर सकते जां कुछ कर देते, वो इस गल तो भी सतर्क रहना अपने। सो जरूर दिखाया जाए ट्रैक्टर रैली। डिसिप्लिन कमेटी नाल नाल चल रही है, जरूर दिखाई जाए। सो डिस्प्लिन
ਡਿਸਿਪਲਿਨ ਕਮੇਟੀ ਵੀ ਨਾਲ ਦੇ ਨਾਲ ਅਤੇ ਹੋਰ ਸਮਾਜ ਸੇਵੀ ਸੰਸਥਾਵਾਂ ਜ਼ਰੂਰ ਵੇਖੋ, ਇਹ ਇਤਿਹਾਸ ਸਿਰਜਿਆ ਜਾ ਰਿਹਾ, ਇਤਿਹਾਸ ਬਣਨ ਜਾ ਰਿਹਾ। ਅੱਜ ਦਾ ਦਿਨ ਬੇਸ਼ੱਕ ਅੱਜ ਦਾ ਦਿਨ ਹੈ ਹੀ ਇਤਿਹਾਸਕ, ਪਰ ਉਸ ਇਤਿਹਾਸ ਦੇ ਵਿੱਚ ਜਿਵੇਂ ਕਹਿ ਰਹੇ ਨੇ ਵੀ ਕਾਨੂੰਨਾਂ ਦੇ ਵਿੱਚ ਸੋਧ ਕਰ ਦਿਆਂਗੇ, ਤਾਂ ਫਿਰ ਇਹ ਕਹਿੰਦੇ ਜੀ ਕਾਨੂੰਨ ਵਾਪਸ ਕਰਾਵਾਂਗੇ, ਸੋਧ ਨਹੀਂ ਹੋਣੀ। ਜੇ ਤੁਸੀਂ ਕਾਨੂੰਨਾਂ 'ਚ ਸੋਧ ਕਰਨੀ ਆ, ਫਿਰ ਅੱਜ 26 ਜਨਵਰੀ ਦੇ ਇਤਿਹਾਸਕ ਦਿਨ ਦੇ ਵਿੱਚ ਸੋਧ ਹੋਣ ਜਾ ਰਹੀ ਆ। ਮੈਂ ਕਹਿੰਦਾ ਅੱਜ ਸੋਧ ਕਰਨ ਦੇ ਲਈ ਨਵਾਂ ਇਤਿਹਾਸ ਇੱਕ ਹੋਰ ਐਡ ਹੋਣ ਜਾ ਰਿਹਾ ਇਹਦੇ ਵਿੱਚ। ਜਿੱਥੇ ਕਾਨੂੰਨ ਨਵੇਂ ਬਣ ਰਹੇ ਨੇ, ਤਾਂ ਉਵੇਂ ਹੀ ਇਤਿਹਾਸ ਵੀ ਨਵੇਂ ਸਿਰਜੇ ਜਾ ਰਹੇ ਨੇ। ਇਤਿਹਾਸਕ ਦਿਨਾਂ ਦੇ ਵਿੱਚ ਨਵੀਆਂ ਅਮੈਂਡਮੈਂਟ, ਨਵੇਂ ਐਡ ਜਿਹੜੇ ਹੈਗੇ ਨੇ ਉਹ ਹੋ ਰਹੇ ਨੇ। ਸੋ 26 ਜਨਵਰੀ ਦੇ ਲਈ ਮਾਰਚ ਕਰਦੇ ਹੋਏ ਸਜਾਏ ਹੋਏ ਘੋੜੇ, ਸ਼ਾਨਦਾਰ ਘੋੜੇ, ਨਿਹੰਗ ਸਿੰਘ ਫੌਜਾਂ ਵੱਧ ਰਹੀਆਂ ਨੇ। ਸੋ ਘੋੜਿਆਂ 'ਤੇ ਸਵਾਰ ਹੋ ਕੇ ਅਸੀਂ ਜ਼ਰੂਰ ਬੇਨਤੀ ਕਰਾਂਗੇ, ਜੇਕਰ ਰੈਲੀ ਦੇ ਵਿੱਚ ਵੀ ਜਾਂ ਹੋਰ ਰੈਲੀਆਂ ਦੇ ਵਿੱਚ ਵੀ ਨੌਜਵਾਨ ਨਾਲ ਨਾਲ ਵੀਡੀਓ ਵੇਖ ਰਹੇ ਨੇ, ਤਾਂ ਕਿਰਪਾ ਕਰਕੇ ਇਹਨਾਂ ਘੋੜਿਆਂ ਦੇ ਨਾਲ ਨਾਲ ਹੋਰ ਜਿਹੜੇ ਤੱਤ ਇਸ ਪਰੇਡ 'ਚ ਸ਼ਾਮਿਲ ਹੋ ਸਕਦੇ ਨੇ, ਕਿਸੇ ਤਰ੍ਹਾਂ ਨੁਕਸਾਨ ਕਰ ਸਕਦੇ ਨੇ, ਉਹਨਾਂ ਤੋਂ ਬਚਣ ਦੀ ਬਹੁਤ ਲੋੜ ਹੈ। ਤਸਵੀਰਾਂ ਲਾਈਵ ਦੇਖ ਰਹੇ ਹੋ ਦਿੱਲੀ ਤੋਂ, ਦਿੱਲੀ ਦੇ ਲੋਕ ਜ਼ਰੂਰ ਦਿਖਾਉਣ ਜੀ, ਦਿੱਲੀ ਦੇ ਲੋਕ ਖੜ ਖੜ ਦੇਖ ਰਹੇ ਨੇ ਸੜਕਾਂ ਦੇ ਉੱਤੇ। ਸੋ ਖੜ ਖੜ ਕੇ ਇਹ ਨਜ਼ਾਰਾ ਦੇਖਿਆ ਜਾ ਰਿਹਾ। ਸੋ ਸਤਨਾਮ ਸਿੰਘ ਕਿਵੇਂ ਲੱਗ ਰਿਹਾ ਬਾਈ? ਬੜਾ ਹੀ ਅਜਬ ਨਜ਼ਾਰਾ, ਜਿਹੜਾ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੀ ਆਪਾਂ ਦੇਖਿਆ ਨਹੀਂ, ਤੇ ਸਾਡੀਆਂ ਪੀੜ੍ਹੀਆਂ ਨੇ ਵੀ ਨਹੀਂ ਦੇਖਿਆ ਹੋਣਾ, ਆਉਣ ਵਾਲੀਆਂ ਵੀ ਸ਼ਾਇਦ ਨਾ ਦੇਖਣ, ਬਜ਼ੁਰਗਾਂ ਨੇ ਵੀ ਨਹੀਂ ਦੇਖਿਆ ਤੇ ਆਉਣ ਵਾਲੀਆਂ ਵੀ ਸ਼ਾਇਦ ਨਸਲਾਂ ਨਾ ਦੇਖਣ। ਅਸੀਂ ਬਿਲਕੁਲ ਭਾਗਾਂ ਵਾਲੇ, ਹਰ ਬੰਦਾ ਜਿਹੜਾ ਇੱਥੇ ਸ਼ਾਮਿਲ ਹੈ, ਹਰ ਇਨਸਾਨ ਉਹ ਬਹੁਤ ਹੀ ਵੱਡੇ ਭਾਗਾਂ ਵਾਲਾ ਜਿਹੜਾ ਇਹੋ ਜਿਹਾ ਇਕੱਠ ਦੇਖ ਰਿਹਾ। ਇਹੋ ਜਿਹਾ ਇਕੱਠ ਹੋਣ ਦੀ ਕਦੀ ਉਮੀਦ ਨਹੀਂ ਸੀ ਆਪਾਂ ਵੀ, 30-32 ਸਾਲ ਦੀ ਉਮਰ ਹੋਈ ਗਈ ਤਕਰੀਬਨ, ਪਰ ਨਹੀਂ ਸੋਚਿਆ ਸੀ ਕਿ ਇਸ ਤਰ੍ਹਾਂ ਲੋਕ ਇਕੱਠੇ ਹੋ ਸਕਦੇ ਨੇ। ਸੋ ਹੁਣ ਜੇ ਹੁਣ ਘੋੜਿਆਂ ਤੋਂ ਸਾਨੂੰ ਸਤਰਕ ਰਹਿਣਾ ਪੈਣਾ ਬਹੁਤ। ਸੋ ਸਿੰਘਾਂ ਦੇ ਚੜ੍ਹਦੀ ਕਲਾ ਦੇ ਘੋੜੇ, ਸੋ ਸਿੰਘ ਸਾਹਿਬ ਪ੍ਰਿਤਪਾਲ ਸਿੰਘ ਬਰਗਾੜੀ ਜੀ, ਖਾਲਸਾ ਵਾਹਿਗੁਰੂ ਜੀ ਫਤਿਹ ਜੀ, ਕਿੱਥੋਂ ਆਏ ਚੱਲੇ ਕਿੱਧਰ ਨੂੰ? ਕੁੰਡਲੀ ਬਾਰਡਰ 'ਤੇ ਜੀ, ਆਪਾਂ ਰਿੰਗ ਰੋਡ ਜਾਣਾ ਵਾ ਜੀ ਪਰੇਡ ਕਰਨ, ਅਤੇ ਅੱਗੇ ਬੈਰੀਗੇਡ ਦੇ ਜੇ ਲੋੜ ਪੈਂਦੀ ਆ ਚੱਕਣ ਦੀ ਜੀ। ਬਾਕੀ ਤਾਂ ਪਹਿਲਾਂ ਤਾਂ ਆਏ ਹਾਂ ਵੀ ਜਿੱਦਾਂ ਜਥੇਬੰਦੀਆਂ ਵਚਨ ਕਰਨਗੀਆਂ ਉਹ ਮੰਨਾਂਗੇ, ਜੇ ਉਹ ਵੀ ਨਾ ਮੰਨੀਆਂ ਫਿਰ ਜਿਹੜਾ 17 ਤਰੀਕ ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਪੂਰਾ ਕਰਾਂਗੇ ਜੀ। ਬਹੁਤ ਲੋਕ ਤਾਂ ਕਹਿ ਰਹੇ ਨੇ, ਐਵੇਂ ਲੱਗ ਰਿਹਾ ਕਈਆਂ ਨੂੰ ਐਵੇਂ ਫੈਲਾਇਆ ਜਾ ਰਿਹਾ ਵੀ ਜਿਹੜੀਆਂ ਉੱਥੇ ਨਿਹੰਗ ਸਿੰਘ ਫੌਜਾਂ ਜੀ ਉਹ ਤਾਂ ਜੀ ਇਸ ਤਰ੍ਹਾਂ ਕਰ ਦੇਣਗੇ, ਆਪੇ ਤੋਂ ਬਾਹਰ ਹੋ ਜਾਣਗੇ। ਨਿਹੰਗ ਸਿੰਘ ਸੰਤ ਦਾ ਰੂਪ ਆ ਜੀ, ਸੰਤ ਕਦੇ ਵੀ ਤੱਤੇ ਨਹੀਂ ਹੁੰਦੇ, ਅਤੇ ਤੱਤਾ ਕੋਈ ਚੱਲਣ ਵਾਲਾ ਹੈ ਨੀਗਾ, ਜਾਪ 'ਤੇ 'ਚ ਰਹਿਣ ਵਾਲੀਆਂ ਫੌਜਾਂ ਸਾਰੀਆਂ ਗੁਰੂ ਸਾਹਿਬ ਦੀ ਬੜੀ ਦਇਆ ਹੈ ਜੀ। ਜਿਹੜੇ ਇਸ ਵੇਲੇ ਗਲਤ ਅਨਸਰ ਨੇ ਜਾਂ ਉੱਥੇ ਜੇ ਗਲਤ ਕਰਨਗੇ ਤਾਂ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਜਾਊਗਾ ਜੀ? ਬਿਲਕੁਲ ਦਿੱਤਾ ਜਾਊਗਾ ਜੀ। ਸੋ ਇਹ ਸਨ ਪ੍ਰਿਤਪਾਲ ਸਿੰਘ ਬਰਗਾੜੀ ਜੀ ਜਿਹੜੇ ਸਵਾਰ ਨੇ। ਸੋ ਸਿੰਘ ਜਾ ਰਹੇ ਨੇ ਚੜ੍ਹਦੀ ਕਲਾ ਦੇ ਜਕਾਰਿਆਂ ਦੇ ਨਾਲ, ਜਕਾਰਿਆਂ ਦੀ ਗੂੰਜ ਦੇ ਵਿੱਚ ਗੂੰਜ ਗਈ ਦਿੱਲੀ। ਅੱਜ ਹਰ ਮੈਦਾਨ ਫਤਿਹ ਦੇ ਜਕਾਰੇ ਲੱਗ ਰਹੇ ਨੇ, ਸਿੰਘਾਂ ਦੇ ਵਿੱਚ ਅਲੱਗ ਜੋਸ਼, ਅਨੁਸ਼ਾਸਨ ਦੀ ਭਾਵਨਾ। ਬਹੁਤ ਵੱਡਾ ਦਿਨ, ਇਤਿਹਾਸਕ ਦਿਨ। ਸੋ ਅੱਜ ਦੇ ਦਿਨ ਵਿੱਚ ਨਵਾਂ ਐਡ, ਇਤਿਹਾਸਕ ਤਾਂ ਸੀ ਪਰ ਇੱਕ ਇਤਿਹਾਸ ਦੇ ਵਿੱਚ ਨਵੀਂ ਸੋਧ ਹੋਣ ਜਾ ਰਹੀ ਹੈ। ਸੋ ਜ਼ਰੂਰ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਦਿੱਲੀ ਦੇ ਲੋਕ ਖੜ ਖੜ ਕੇ ਸੜਕਾਂ ਦੇ ਉੱਤੇ ਵੇਖ ਰਹੇ ਨੇ, ਕੋਈ ਚੁਬਾਰਿਆਂ 'ਤੇ ਚੜ੍ਹਿਆ ਹੋਇਆ ਹੈ, ਕੋਈ ਸੜਕਾਂ 'ਤੇ ਆਇਆ ਹੋਇਆ ਹੈ, ਬੱਚਿਆਂ ਨੂੰ ਨਾਲ ਲੈ ਕੇ ਆਏ ਨੇ, ਲੰਗਰ ਛਕਾਏ ਜਾ ਰਹੇ ਨੇ, ਛੋਲਿਆਂ ਦੇ ਲੰਗਰ, ਹੋਰ ਬਹੁਤ ਸਾਰੇ ਲੰਗਰ ਜਿਹੜੇ ਹੈਗੇ ਨੇ ਸੇਵਾ ਦੇ ਲਈ, ਸੰਗਤਾਂ ਲੋਕ ਸਹਿਯੋਗ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ ਮਾਤਾ ਜੀ? ਬਹਿ ਜੀ, ਹਾਏ ਹਾਏ, ਥੱਕ ਗਏ ਜੀ ਅਸੀਂ, ਥੱਕ ਗਏ, ਬਹਿ ਜਾਓ। ਹੁਣ ਲੋਕਾਂ ਨੇ ਕਹਿਣਾ ਇੱਕ ਪਾਸੇ ਤਾਂ ਕਹੀ ਜਾਂਦੇ ਆ ਤੁਸੀਂ, ਅਸੀਂ ਐਵੇਂ ਕਰ ਦਾਂਗੇ, ਇੱਕ ਪਾਸੇ ਕਹੀ ਜਾਂਦੇ ਥੱਕ ਗਏ, ਇਹ ਸਰੀਰ ਹੈ ਪਰ ਅਸੀਂ ਸਰੀਰਕ ਪੱਖੋਂ ਲੱਤਾਂ ਦੁੱਖ ਸਕਦੀਆਂ, ਸਾਡਾ ਹੌਂਸਲਾ ਨਹੀਂ ਥੱਕਿਆ, ਹੈ ਨਾ ਜੀ? ਚੱਲਾਂਗੇ, ਨਾਲ ਹੀ ਚੱਲਾਂਗੇ। ਕਿਸ ਤਰ੍ਹਾਂ ਦੇਖਦੇ ਹੋ ਜੀ ਸਾਰੇ ਕਾਫੀ? ਬਹੁਤ ਵਧੀਆ ਜੀ। ਠੀਕ ਲੱਗ ਰਿਹਾ? ਹਾਂਜੀ ਹਾਂਜੀ।
ਬੱਚਿਆਂ ਨੂੰ ਨਾਲ ਲੈ ਕੇ ਆਇਓ? ਹਾਂਜੀ ਹਾਂਜੀ। ਬੱਚਿਆਂ ਨੂੰ ਦੱਸਿਆ ਜੀ ਇਸ ਬਾਰੇ? ਹਾਂਜੀ ਪਤਾ ਹੈ ਉਹਨਾਂ ਨੂੰ। ਕੀ ਕੀ ਦੱਸਿਆ ਜੀ? ਇਹਨਾਂ ਨੂੰ ਕਹਿੰਦੇ ਮਜ਼ਦੂਰ ਏਕਤਾ ਜ਼ਿੰਦਾਬਾਦ। ਆ ਬੇਟਾ ਉਰੇ ਆਓ, ਆ ਜਾ। ਕੀ ਨਾਮ ਹੈ ਮੇਰੇ ਪੁੱਤ ਦਾ? ਰਾਜਕੌਰ। ਰਾਜਕੌਰ, ਉਹ ਬੱਲੇ ਰਾਜ ਤਾਂ ਕਰਨਾ ਆਪਣਾ, ਆਪਾਂ ਰਾਜ ਹੀ ਤਾਂ ਕਰਨਾ ਹੈ ਨਾ। ਅਤੇ ਮੇਰਾ ਪੁੱਤ ਕਿਹੜੀ ਕਲਾਸ 'ਚ ਪੜ੍ਹਦਾ? ਸੈਕਿੰਡ। ਸੈਕਿੰਡ 'ਚ। ਕੀ ਪਤਾ ਅੱਜ ਕੀ ਕਰ ਰਿਹਾ ਇਹ? ਹੈਂ? ਰਾਜਕੌਰ ਨੂੰ ਮੈਂ ਦੱਸ ਦਿੰਦਾ, ਇਹ ਕਿਸਾਨ ਨੇ ਰੈਲੀ ਆ, ਸਰਕਾਰ ਨੇ ਮਾੜੇ ਕਾਨੂੰਨ ਲਿਆਂਦੇ, ਉਹਦਾ ਵਿਰੋਧ ਕਰ ਰਿਹਾ ਇਹ। ਅੱਜ 26 ਜਨਵਰੀ, 26 ਜਨਵਰੀ ਨੂੰ ਕੀ ਹੋਇਆ ਸੀ? ਗਣਤੰਤਰ ਦਿਵਸ ਹੈ, ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ। ਅਤੇ ਉਸ ਦੀ ਖੁਸ਼ੀ ਦੇ ਵਿੱਚ ਇਹ ਕਹਿੰਦੇ ਜੇ ਤੁਸੀਂ ਮਨਾਉਂਦੇ ਆ, ਸਰਕਾਰਾਂ ਮਨਾਉਂਦੀਆਂ ਹੁੰਦੀਆਂ, ਤਾਂ ਅਸੀਂ ਵੀ ਮਨਾਵਾਂਗੇ। ਇਹ ਮਨਾਉਣ ਦੇ ਲਈ ਆਏ ਹੋਏ ਆ। ਵਧੀਆ ਲੱਗ ਰਿਹਾ? ਕਿਸ ਤਰ੍ਹਾਂ ਲੱਗ ਰਿਹਾ? ਮੰਮੀ ਵੀ ਆਈ ਨਾਲ? ਕਿੱਥੇ ਮੰਮੀ? ਸਤਿ ਸ਼੍ਰੀ ਅਕਾਲ ਜੀ। ਦੱਸਿਆ ਜੀ ਇਹਨੂੰ ਕੁਛ? ਬੇਟੀ ਹਾਂਜੀ ਪਤਾ ਕਰੇ ਤੇ ਨਾਰੇ ਲਾਉਂਦੀ ਹੈ। ਕੀ ਅੱਜ ਕੀ ਅਰਦਾਸ ਕਰਦੇ ਤੁਸੀਂ? ਇਹਨਾਂ ਦੀ ਮਨਜ਼ੂਰ ਹੋਈ ਹੈ, ਜੋ ਕਹਿੰਦੇ ਨੇ ਮੋਦੀ ਮੰਜੇ ਜੀ, ਮਤਲਬ ਕਿ ਇਹਨਾਂ ਦੀ ਜਿੱਤ ਹੋ ਜੇ, ਸੱਚ ਦੀ ਜਿੱਤ ਹੋ ਜੇ। ਹਾਂਜੀ ਹਾਂਜੀ, ਸੱਚਾਈ ਦੀ ਜਿੱਤ ਹੋਵੇ। ਜੇ ਜੇ ਇਹ ਝੂਠ ਦੇ ਲਈ ਕਰਦੇ ਹੁੰਦੇ ਤਾਂ ਫਿਰ ਅਸੀਂ ਵੀ ਇਹਨਾਂ ਦੇ ਨਾਲ ਨਾ ਹੁੰਦੇ। ਮੰਨਣਾ ਚਾਹੀਦਾ ਮੋਦੀ ਨੂੰ, ਕਿੰਨੇ ਚਿਰ ਦੇ ਬੈਠੇ ਨੇ ਆ ਠੰਡ 'ਚ। ਕਿੱਥੋਂ ਤੁਸੀਂ ਵੈਸੇ, ਕਿੱਥੋਂ ਤੁਸੀਂ? ਮੈਂ ਇੱਥੇ ਦਿੱਲੀ ਦੇ। ਪੇਕੇ ਕਿੱਥੇ ਤੁਹਾਡੇ? UK ਉੱਤਰਾਖੰਡ। ਉੱਤਰਾਖੰਡ 'ਚ? ਉੱਤਰਾਖੰਡ 'ਚ ਕਿਵੇਂ ਆ? ਉੱਧਰ ਮੰਮੀ ਨਾਲ ਗੱਲ ਹੋਈ ਹੋਣੀ ਆ ਉੱਧਰ? ਹਾਂਜੀ, ਉਹ ਵੀ ਸਾਰੇ ਜ਼ਮੀਨਾਂ ਵਾਲੇ ਨੇ ਸਾਡੇ, ਉਹ ਵੀ ਆਏ ਨੇ ਇੱਥੇ। ਫੋਨ ਪਰ ਜਦੋਂ ਗੱਲ ਕੀਤੀ ਉਹਨਾਂ ਨੇ ਕੀ ਕਿਹਾ? ਆਏ ਨੇ ਉਹ ਇੱਥੇ। ਆਏ ਹੋਏ ਆ ਤੇ? ਹਾਂਜੀ, ਬਾਰਡਰ 'ਚ। ਓ ਵੈਰੀ ਗੁੱਡ, ਸਾਰੇ ਆਏ। ਫਿਰ ਤਾਂ ਮਤਲਬ ਕਿ ਤੁਸੀਂ ਬਹੁਤ ਵੱਡੇ ਯੋਧੇ ਅਤੇ ਵਧਾਈ ਦੇ ਪਾਤਰ, ਤੁਸੀਂ ਤਾਂ ਸਾਰਾ ਪਰਿਵਾਰ ਹੀ ਤੁਸੀਂ ਆ ਗਿਆ ਉੱਧਰੋਂ ਵੀ, ਇੱਧਰੋਂ ਵੀ ਪੂਰਾ ਸਹਿਯੋਗ ਹੈ ਇਹਨਾਂ ਦਾ ਵੀ ਨਾਲ ਨੇ, ਤੁਹਾਡੇ ਪਤੀ ਦੇ ਵੀ ਨਾਲ ਨੇ, ਕਿਸਾਨਾਂ ਦੇ ਸਾਰੇ ਨਾਲ ਨੇ ਸਾਡੇ ਨਾਲ। ਕਿੰਨੀ ਦੇਰ ਹੋ ਗਈ ਜੀ ਆਇਆਂ ਨੂੰ, ਬੈਠਿਆਂ ਨੂੰ ਇੱਥੇ? ਸਾਨੂੰ ਹੋ ਗਿਆ 1 ਘੰਟਾ। ਰੋਟੀ ਰੋਟੀ ਖਾਇਆ ਹੈ? ਰੋਟੀ ਜਾ ਕੇ ਖਾਵਾਂਗੇ। ਇਹ ਵੀ ਗਏ ਸੀ ਬਾਰਡਰ 'ਚ ਵੀ 2-3 ਵਾਰ ਹੋਇਆ ਹੈ। ਅੱਛਾ ਜੀ। ਹਾਂਜੀ, ਉੱਥੇ ਕਿਵੇਂ ਲੱਗਿਆ? ਵਧੀਆ। ਇਹ ਕਹਿੰਦੇ ਜੀ ਇੱਥੇ ਅੱਤਵਾਦੀ ਆਏ ਹੋਏ ਆ। ਉਹਨਾਂ ਦੇ ਫਾਲਤੂ ਬੋਲਦੇ ਨੇ ਐਵੇਂ, ਤੇ ਗੁੱਸਾ ਆਉਂਦਾ ਜਦ ਬੋਲਦੇ? ਬਹੁਤ ਆਉਂਦਾ। ਫਿਰ ਕੀ ਕਰਨ ਨੂੰ ਦਿਲ ਕਰਦਾ? ਵੀ ਥੱਪੜ ਮਾਰ ਦਵਾਂ। ਮਤਲਬ ਸ਼ਾਂਤੀ ਮਾਹੌਲ ਨਾਲ ਸਾਰਾ ਕੰਮ ਹੋਣਾ ਚਾਹੀਦਾ। ਸਾਡੀ ਜਿੱਤ ਹੋਵੇ, ਚਲੋ ਸਾਰਿਆਂ ਦਾ ਉਹ ਹੋਵੇ, ਠੀਕ ਹੈ ਨਾ? ਆਪਣੇ ਸਾਰਾ ਸ਼ਾਂਤੀ ਨਾਲ ਸਭ ਮਿਲ ਕੇ ਚੱਲਣਾ ਸਾਰਿਆਂ ਨੇ। ਬਹੁਤ ਵਧੀਆ ਗੱਲ ਕੀਤੀ ਹੈ, ਹਰ ਕੋਈ ਗੱਲ ਕਰ ਰਿਹਾ ਜੀ ਬਈ ਆਪਾਂ ਜਿੱਤ ਜਾਂਗੇ, ਜਿੱਤਾਂਗੇ ਜ਼ਰੂਰ। ਸ਼ਾਂਤੀ ਬਣਾ ਕੇ ਰੱਖਿਓ, ਪਹਿਲ ਕਰਨੀ ਨਹੀਂ ਹੈ ਨਾ ਜੀ, ਪਿੱਛੇ ਹਟਣਾ ਨਹੀਂ। ਬਹੁਤ ਵਧੀਆ ਲੈ ਵੀ ਮਾਤਾ ਜੀ ਨੇ ਅੱਜ ਸਲੋਗਨ ਦਿੱਤਾ, ਪਹਿਲ ਕਰਨੀ ਨਹੀਂ ਪਿੱਛੇ ਹਟਣਾ ਨਹੀਂ। ਸੋ ਪਿੱਛੇ ਨਹੀਂ ਹਟਾਂਗੇ, ਅੱਗੇ ਵਧਾਂਗੇ, ਵੱਧ ਕੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਕਿ ਕਿਵੇਂ ਜਿਹੜੇ ਹੈਗੇ ਆ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਮਾਹੌਲ ਬਹੁਤ ਵਧੀਆ ਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ ਜੀ। ਕਿਸਾਨ ਰੈਲੀ ਕੱਢ ਰਹੇ ਹੈਗੇ ਨੇ, ਅਸੀਂ ਕਹਿੰਦੇ ਕਿ ਮੋਦੀ ਸਰਕਾਰ ਆਪਣੇ ਕੰਨਾਂ ਤੁਸੀਂ ਅਗਲਾ ਸਵਾਲ ਵੀ ਪੁੱਛ ਦਿਓ ਇਹਨਾਂ ਨੂੰ। ਹਾਂਜੀ, ਇਹਨਾਂ ਨੂੰ ਮਤਲਬ ਅਸੀਂ ਸੋਚਦੇ ਵੀ ਚਲੋ ਕਾਲੇ ਕਾਨੂੰਨ ਵਾਪਸ ਹੋਣ ਆਪਣੇ ਸਹੀ। ਮੇਰੇ ਵੱਲੋਂ ਸਵਾਲ ਇਹਨਾਂ ਨੂੰ ਤੁਸੀਂ ਪੁੱਛੀ ਜਾਓ, ਮੇਰੇ ਵੱਲੋਂ ਇੰਟਰਵਿਊ ਇਹਨਾਂ ਦੀ ਤੁਸੀਂ ਕਰੋ। ਉਹ ਕਹਿੰਦੇ ਆ ਵੀ ਤੁਹਾਨੂੰ ਇਹ ਦਿੱਲੀ ਦਾ ਮਾਹੌਲ ਕਿਸ ਤਰ੍ਹਾਂ ਲੱਗ ਰਿਹਾ? ਸਾਨੂੰ ਬਹੁਤ ਵਧੀਆ ਲੱਗ ਰਿਹਾ ਮਾਹੌਲ, ਬਹੁਤ ਵਧੀਆ। ਮਤਲਬ ਕਿਸਾਨ ਇੱਥੇ ਆਏ ਆ, ਅੱਛਾ ਕਰ ਰਹੇ ਆ? ਅੱਛਾ, ਬਹੁਤ ਅੱਛਾ ਕਰਨਾ ਚਾਹੀਦਾ, ਚੰਗਾ ਹੱਕ ਤੇ ਬੈਠਾ ਮੋਦੀ ਦੀ ਜਾਣ ਕੇ, ਬਹੁਤ ਵਧੀਆ ਲੱਗ ਰਿਹਾ ਸਾਨੂੰ। ਅੱਛਾ, ਕਹਿੰਦੇ ਅੱਤਵਾਦੀ ਆ? ਨਹੀਂ ਨਹੀਂ, ਐਵੇਂ ਕਿਸਾਨਾਂ ਨੂੰ ਅੱਤਵਾਦੀ ਕਹਿਣਾ ਤਾਂ ਕਿਸਾਨਾਂ ਦੀ ਰੋਟੀ ਖਾਂਦੇ ਨੇ ਜਿੱਤੇ ਹੋਈ ਤੇ, ਹੋਰ ਤਾਂ ਨਹੀਂ ਕੁਛ ਖਾਂਦੇ। ਕਿਸਾਨ ਨਾ ਰੋਟੀ ਅੰਨ ਦੇਣਾ ਛੱਡਦੇ ਤਾਂ ਭੁੱਖੇ ਮਰ ਜਾਣਗੇ, ਉਹ ਤਾਂ ਕੀ ਆਵੇ ਤਾਂ ਉਹਨਾਂ ਕੋਲ ਕੁਛ ਹੈਗਾ ਖਾਣ ਨੂੰ? ਕੁਛ ਨਹੀਂ ਹੈਗਾ। ਅਸੀਂ ਤਾਂ ਕਿਸਾਨਾਂ ਦੀ ਕਿਸਾਨਾਂ ਦੇ ਜੀਰੀਆ ਜੀ ਰਹੇ ਆ ਨਾ ਕਿਸਾਨ, ਅਸੀਂ ਤਾਂ ਕਿਸਾਨਾਂ ਦੇ ਨਾਲ ਆ। ਜੈ ਜਵਾਨ ਜੈ ਕਿਸਾਨ। ਬਸ ਸੋ ਠੀਕ ਹੋ? ਹਾਂਜੀ ਵਾਹਿਗੁਰੂ ਜੀ। ਅਸੀਂ ਵੀ ਨਾਲ ਜਾ ਰਹੇ ਆ, ਇਹ ਸਾਰੇ ਤੁਹਾਡੇ ਪੁੱਤ ਆ, ਇਹਨਾਂ ਪੁੱਤਾਂ ਲਈ ਸਾਡੇ ਲਈ ਸੱਚ ਦੀ ਜਿੱਤ ਲਈ ਕੀ ਅਰਦਾਸ ਕਰਦੇ ਹੋ? ਸੱਚ ਦੀ ਜਿੱਤ ਕਿਸਾਨਾਂ ਦੀ, ਸੱਚ ਦੀ ਜਿੱਤ ਆ। ਮਾਵੇਂ ਸਭ ਦਾ ਭਲਾ ਕਰੇ ਦਾਤੇ ਆ, ਸਭ ਮੇਰੇ ਬੱਚੇ ਜਿੰਨੇ ਮੇਰੇ ਪਰਿਵਾਰ ਆਏ ਸਭ ਦਾ ਭਲਾ ਕਰੇ, ਸੰਤਾਂ ਦਾ ਮਿਹਰ। ਕਿਵੇਂ ਦੀ ਭਾਵਨਾ ਬਣ ਰਹੀ ਹੈ ਦੇਖ ਕੇ ਮਾਤਾ ਜੀ? ਦੇਖੇ ਬਹੁਤ ਹੋ ਰਿਹਾ, ਮਹਾਰਾਜ ਸਭ ਦਾ ਹੀ ਭਲਾ ਕਰੇ ਦਾਤੇ ਆ, ਸਭ ਦਾ ਹੀ ਭਲਾ ਕਰੇ। ਸੋ ਪਰਮਾਤਮਾ ਸਭਨਾਂ ਦਾ ਭਲਾ ਕਰੇ, ਹਰ ਕੋਈ ਦੁਆਵਾਂ ਦੇ ਰਿਹਾ ਹੈ, ਖੜ ਕੇ ਜਿੱਥੇ ਦੇਖ ਰਹੇ ਆ ਇਹਨਾਂ ਦੇ ਅਨੁਸ਼ਾਸਨ ਨੂੰ, ਉੱਥੇ ਇਸ ਇਤਿਹਾਸ ਨੂੰ ਬਣਦਾ ਹਰ ਕੋਈ ਵੇਖ ਰਿਹਾ, ਅਤੇ ਜਿਹੜਾ ਵੇਖ ਰਿਹਾ ਉਹ ਵੀ ਫਿਰ ਇਸ ਇਤਿਹਾਸ ਦਾ ਹਿੱਸਾ ਹੈ। ਅਤੇ ਅਸੀਂ ਫਿਰ ਅਰਦਾਸ ਕਰਦੇ ਹਾਂ ਵੀ ਚੜ੍ਹਦੀ ਕਲਾ ਦੇ ਵਿੱਚ ਇਹ ਸਿੰਘ ਜਾਣ, ਇਹ ਲੋਕ ਜਾਣ ਚੜ੍ਹਦੀ ਕਲਾ ਦੇ ਵਿੱਚ। ਬੇਸ਼ੱਕ ਇਹਦੇ ਵਿੱਚ ਹਿੰਦੂ ਧਰਮ ਦੇ ਲੋਕ ਨੇ, ਮੁਸਲਿਮ ਧਰਮ ਦੇ ਲੋਕ ਨੇ, ਈਸਾਈ ਧਰਮ ਦੇ ਲੋਕ ਨੇ, ਭਰਾ ਭਰਾ ਸਾਰੇ ਜਿਹੜੇ ਹੈਗੇ ਨੇ ਇਕੱਤਰ ਹੋਏ ਨੇ, ਖੂਨ ਸਭ ਦਾ ਇੱਕ ਹੈ, ਕਿਉਂਕਿ ਹਰ ਧਰਮ ਇਨਸਾਨੀਅਤ ਸਿਖਾਉਂਦਾ ਹੈ। ਪਰ
धर्म नूं भी अपने मुताबिक अपनी सोच के मुताबिक कुछ लीडरां ने बदल के उस तरह पेश करके लोगों के मन बदलन की कोशिश की सी, पर परमात्मा ने हुण अजिही मत मारी हुई है, सारे एक हो गए ने ते एक होए लोग अपने हकां की आवाज़ बुलंद करन दे लई दिल्ली वल नूं कूच कर रहे ने, आउटर रिंग रोड ते जाण दे लई चढ़े होए ने ट्रैक्टरां दे नाल ये लोग, ये सारे इंसान जिहड़े हैगे ने और इन्हां दे विच परमात्मा दा वास है ते असी परमात्मा की अरदास करते हैं कि इन्हां दे विच आप वस के ते उधर जिहड़े कुछ कुत्ते हो चुके ने राजे उन्हां दे विच भी आप वस के इस सारे मसले का हल करवायो ते सच की जित होवे। सतनाम सिंह ते मनविंदर सिंह टवाणा दे नाल जगदीप सिंह थली, पंजाबी लोक चैनल दिल्ली।